सुन मीता तूरी को बल जाई। सुन मीता तूरी को बल जाई, ए मन तेरा मिलो देंगे उपदेशा।
ਰੱਬ ਮਿਲੋ ਦੇਹ ਉਪਦੇਸਾ ਸੁਣ ਮੀਤਾ ਧੂਰੀ ਕੋ ਬਲ ਜਾਈ ਮਨ ਤੇਰਾ ਆਈ ਇਹ ਮਨ ਤੇਰਾ ਆਈ ਸੁਣ ਮੀਤਾ ਤੂਰੀ ਕੋ ਬਲ ਜਾਈ ਦਰਸ਼ਨ ਹਰ ਜੀਉ ਪਾਈਐ ਸੁਣ ਮੀਤਾ ਧੂਰੀ ਕੋ ਬਲ ਜਾਈ ਸੁਣ ਮੀਤਾ ਧੂਰੀ ਕੋ ਬਲ ਜਾਈ ਇਹ ਮਨ ਤੇਰਾ ਸੁਣ ਮੀਤਾ
सुन मीता पूरी को बल जाई पूरी को बल जाई एह मन तेरा पाई परम सम्मान योग हाजरा हजूर जहरा जहूर सर्व कला भरपूर बाणी दे बोहित नाम दे जहाज तख्त चवर छतर दे मालिक जुगो जुग अटल साहिब श्री गुरु ग्रंथ साहिब जी दी पावन पवित्र बरकतमई गोद विच जुड़ बैठी सात संगत समा बहुत थोड़ा है उड़ीकां बड़ियां लंबियां पर समा बड़ा थोड़ा है ए मनुख इसे गल नूं पल्ले बन लै चेत कि समा तेरा बड़ा थोड़ा है इस समय दे चरणां दी तूड़ी पै लैंदे गुरु साहब दीआं खुशियां तुसीं प्राप्त कीतीआं हन सेवा कर करके हथ सुचे कीते हन बाणी सुन के अपने कन्न पवित्र कीते हन सेवा नाल हथ पवित्र होए हन गुरु दे द्वार ते चल के आए हो तुहाडे चरण भी पवित्र होए हन ते रसना जिन्हां ने जपिया स्वास स्वास पता नहीं किन्हां किन्हां दे नाम कलगीधर पातशाह दे रजिस्टर विच चढ़ गए होणगे कलगीधर पातशाह तुहाडा कितना शुकराना गुजारीए असीं तुसीं सानूं किड्डी उच्ची थां ते बिठाया ਕਿੱਡਾ ਉੱਚਾ ਅਤੇ ਸੁੱਚਾ ਜੀਵਨ ਬਖਸ਼ਿਆ ਇਹ ਜ਼ੁਬਾਨ ਤੇਰੀ ਵਡਿਆਈ ਕਰ ਨਹੀਂ ਸਕਦੀ ਜਿਵੇਂ ਨੰਦ ਲਾਲ ਨੇ ਕਰੋੜਾਂ ਜ਼ੁਬਾਨਾਂ ਮੰਗਣੀਆਂ ਸਾਧ ਸੰਗਤ ਕਹਿਣ ਲੱਗੇ ਹਰ ਰੋਮ ਕਰਦੇ ਜਿਭ ਮੇਰੀ ਹਰ ਰੋਮ ਕਿਤਨੇ ਰੋਮ ਹਨ ਸਰੀਰ 'ਤੇ ਗਿਣੇ ਹਨ ਕਿਸੇ ਨੇ ਪਰ ਨੰਦ ਲਾਲ ਜੀ ਹੱਦ ਹੈ ਉਹਨਾਂ ਦੇ ਪਿਆਰ ਦੀ ਮੰਗ ਰਹੇ ਹਨ ਕਿ ਹਰ ਰੋਮ ਕਰਦੇ ਜਿਭ ਮੇਰੀ ਇਹ ਕਰ ਕਰਮ ਕੀ ਕਰੇਗਾ ਨੰਦ ਲਾਲ ਇਤਨੀਆਂ ਜ਼ੁਬਾਨਾਂ ਕੀ ਕਰੇਗਾ ਮੈਂ ਬੰਦੇ ਨੂੰ ਇੱਕ ਜ਼ੁਬਾਨ ਦਿੱਤੀ ਹੈ ਅਤੇ ਬੰਦਾ ਜਪਦਾ ਨਹੀਂ ਅਤੇ ਤੂੰ ਕਹਿੰਦਾ ਹੈ ਮੇਰੇ ਰੋਮ ਰੋਮ 'ਤੇ ਰਸਨਾ ਲਗਾ ਦੇ ਜਿਭ ਲਗਾ ਦੇ ਅਤੇ ਜਵਾਬ ਦਿੱਤਾ ਨੰਦ ਲਾਲ ਨੇ ਕਿ ਫਿਰ ਸਿਫਤ ਸਾਈਂ ਦੀ ਕਰਾਂ ਮੈਂ ਦਮ ਬਦਮ ਪਾਤਸ਼ਾਹ ਜੇ ਤੂੰ ਇਤਨੀਆਂ ਰਸਨਾ ਮੈਨੂੰ ਬਖਸ਼ ਦੇਵੇਂ ਤਾਂ ਮੈਂ ਉਤਨੀਆਂ ਰਸਨਾ ਦੇ ਨਾਲ ਦਮ ਬਦਮ ਤੇਰੀ ਸਿਫਤ ਸਲਾਹਣਾ ਕਰਾਂ ਤੂੰ ਕਿਆ ਮੰਗਦੇ ਹਨ ਪਿਆਰ ਵਾਲੇ ਜਿਨ੍ਹਾਂ ਨੇ ਨਾਮ ਜਪਿਆ ਉਹ ਧੂੜ ਮੰਗਦੇ ਹਨ ਭਾਈ ਇਹ ਵੀ ਕੋਈ ਮੰਗਣ ਵਾਲੀ ਚੀਜ਼ ਹੈ ਇਹ ਤਾਂ ਭਾਈ ਉਹਨਾਂ ਨੂੰ ਪੁੱਛੋ ਜੋਰੀ ਨੂੰ ਪੁੱਛੋ ਹੀਰੇ ਦਾ ਕੀ ਮੁੱਲ ਹੈ ਦੂਜੇ ਨੂੰ ਤਾਂ ਫੜਾ ਦਿਓ ਕੱਚ ਹੀ ਸਮਝੇਗਾ ਉਹਨੂੰ ਆਮ ਆਦਮੀ ਜਿਸ ਨੂੰ ਹੀਰੇ ਦੀ ਪਛਾਣ ਨਹੀਂ ਉਹਦੀ ਤਲੀ 'ਤੇ ਹੀਰਾ ਆ ਜਾਏ ਉਸਨੂੰ ਕੱਚ ਹੀ ਸਮਝੇਗਾ ਪਰ ਜਿਸਨੇ ਕਮਾਈਆਂ ਕੀਤੀਆਂ ਹਨ ਪਰ ਕਮਾਈ ਵੀ ਸਾਧ ਸੰਗਤ ਇਸ ਤਰੀਕੇ ਕਰਿਓ ਕਿ ਉਹ ਜਿਹੜਾ ਧੂਰੀ ਤੁਸੀਂ ਮੰਗਦੇ ਪਏ ਹੋ ਉਹਦੇ ਪਿੱਛੇ ਕੋਈ ਸੂਖਸ਼ਮ ਹਉਮੈ ਨਾ ਛਪੀ ਹੋਵੇ ਛਪ ਜਾਂਦੀ ਹੈ ਸਾਧ ਸੰਗਤ ਸੇਵਾ ਕਰਨ ਵਾਲਿਆਂ ਦੇ ਮਨ 'ਚ ਵੀ ਆ ਜਾਂਦਾ ਕਿ ਮੈਂ ਬਥੇਰੀ ਸੇਵਾ ਕੀਤੀ ਐਸੇ ਹੀ ਦੋ ਪ੍ਰੇਮੀ ਜਿਹਨਾਂ ਦਾ ਨਾਮ ਮੋਹਣਾ ਅਤੇ ਸੋਹਣਾ ਇਹ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਵਿੱਚ 1690 ਤੋਂ ਲੈ ਕੇ 93-94 ਤੱਕ ਥੋੜ੍ਹੀ ਯੁੱਧ ਦੇ ਵਿੱਚ ਸ਼ਾਂਤੀ ਸੀ ਬੜੇ ਕੌਤਕ ਵਰਤਦੇ ਸਨ ਉੱਥੇ ਇਹ ਰਾਏਪੁਰ ਦੇ ਰਹਿਣ ਵਾਲੇ ਮੋਹਣਾ ਅਤੇ ਸੋਹਣਾ ਇਹ ਠਾਕੁਰਾਂ ਦੀ ਸੇਵਾ ਕਰਦੇ ਹਨ ਪਾਣੀ ਲਿਜਾਉਂਦੇ ਹਨ ਇਸ਼ਨਾਨ ਕਰਦੇ ਹਨ ਭਜਨ ਕੀਰਤਨ ਕਰਦੇ ਹਨ ਇਹ ਇਹਨਾਂ ਦਾ ਕੰਮ ਇਹਨਾਂ ਕੋਲ ਪੈਸਾ ਬਹੁਤ ਸੀ ਪਹਿਲੇ ਕੋਈ ਬੈਰਾਗੀ ਸਾਧੂ ਆਇਆ ਇਹਨਾਂ ਨੂੰ ਇਸ ਪਾਸੇ ਲਾ ਗਿਆ ਇਹਨਾਂ ਨੂੰ ਸੰਸਾਰ ਤੋਂ ਬੈਰਾਗ ਹੋ ਗਿਆ ਅਤੇ ਇਹ ਫਿਰ ਠਾਕੁਰਾਂ ਦੀ ਪੂਜਾ 'ਚ ਲੱਗ ਗਏ
ठाकरां दी पूजा च विच लग गए पर इन्हां दे अंदर अजे प्रेम दा ओ रस नहीं आया जिहड़ा रस सानूं पाणी बख्शदी है। ये सेवा करदे सन अमृत वेले जाना इन्हां ने पाणी लै के आउणा गागर भर के ते फिर आके ठाकरां नूं इशनान कराउणा। एक दिन पाणी भर के आ रहे हन, एक गुरु का कोई सिख इहनूं बड़े सट्टां वजियां हन, फट लगे हुए हन इस नूं, ये आया ते इन्हां कोल आ के जमीन दे उपर डिगा, फटण होया सिख गुरां दा, जख्म सी गहरे लगे, आन धरती ते उपर डिगा ते एक घुट पाणी मंगे। एक घुट पाणी इसने मंगया, सिख ने देखिया इन्हां कोल गागर चुकी हुई है, एक घुट पाणी पिला दिओ मैनूं, बड़े फट लगे खन, मेरी जान पई निकलदी है, मेरी जान लबां दे उपर। पर इन्हां ने सोचिया कि यह पानी तो असीं ठाकरां वास्ते लै के जांदे पए हां, जे इहनूं पानी पिला दिता तो ठाकरां की सेवा च विघन पै जाएगा। पानी ना दिता, दोनों सोची पै गए कि हुण की करिए, घुट पानी दा नहीं दिता। अगे तुरन लगे तो सिख ने फिर बेनती की, भाई एक घुट पानी दा मेरी जान पई निकलती है। वह कहन लगे कि तुसीं रुको, असीं ठाकरां नूं इशनान करवा के आउने आ, फिर तुहानू घुट पाणी दा पिलावांगे। इसने कीते क्या कि मेरी जान निकलदी पई है, उन्होंने साध संगत एक घुट पाणी दा नहीं दिता, अगे चले गए। हुण जाके ठाकरां नूं इशनान कराया, इन्हां ने बैठे हन ते हुण मन नहीं पिया लगता, क्योंकि जदों चले उथों ते उह सिख ने कर दित्ती ए वचन कर दिता कि भी ठाकुरां नूं इशनान करवाउणा और उन्हां ठाकुरां दा असीं वास्ता पाया ते एक घुट पाणी दा भी ना देना, जाओ फिर ठाकुर दर्शन नहीं जे देण लगा। ये आ गए घर, इशनान कराया, बैठे खन, हुण साध संगत इन्हां दा मन नहीं लगता, क्योंकि खिंची गई तार प्रेम वाली अंदरों, हुण मन सेवा विच ना लगे, हर वेले एक सद सुनींदी ठाकुर दर्शन नहीं देन लगे, ठाकुर दर्शन नहीं देन लगे। उठे उतों, एक दूजे वल तकिया इन्हां ने, वह कहिंदा मैनू भी यही मेरे कन्नां च पई आवाज़ आउंदी है कि ठाकुर दर्शन नहीं देन लगे, चलो भई हुण पानी पिलाईए जाके। छेती नाल इन्हां ने पानी का बर्तन लिया, उत्थे आया देखिया तो उसके प्राण निकल चुके सन। उहदे वल तकिया, उहदे बुल मानो फड़क फड़क के कह रहे हन कि ठाकुर दर्शन नहीं देन लगे। सिख का वचन हो गया साध संगत, इन्हां नूं बड़ा मन दे विच चोभ आई। अजे खड़ोते सन उत्थे कि चार पंज सिख होर भजदे हुए आए ते इस दे कोल आ के ते तकिया ते कहन लगे ओही है, ये ओही है गुरु का सिख, परोपकारी सिख, भजनीक सिख, नितनेमी सिख, अमृतधारी सिख, गुरु का। इस हालत विच उन्होंने पूछया, मोहना सुना ने, ये कौन है बई? कह लगे ये कलगीधर पातशाह का सिख है और ये बड़ा परोपकारी सिख है, इसने जंगल दे विच कुटिया पाई हुई है, तलवार भी अपने कोल रखता है और माला भी जपता है। कल रात की गल है कि कल कोई गरीब टोला आनंदपुर साहब दर्शनों वास्ते जा रहा है ते उन्हां दे उत्ते डाकू पै गए। वह डाकू जदों पै गए तो इसने आवाज़ सुनी, ये भज के मदद नूं पहुंचया ते इसने अपनी तलवार नाल कल्ले ने उत्थे लड़ के उन्हां डाकुआं नूं भजा के ते उन्हां दी जान बचाई ते ओह इहनूं असीसां देंदे होए आनंदपुर साहब नूं दर्शनां नूं गए। ते उस तों बाद इस हालत विच इह उत्थों भजिया ते आ इस हालत च हुण सानूं मिलिया। ते साध संगत इन्हां ने इह गल सुनी ते इन्हां दे मन दे विच फिर एक चोभ पैदा हुई कि असीं की कर बैठे हाँ, असी उस रब दे प्यारे दे मूँह च एक बूंद पानी दी ना पाई, एडा परोपकारी ते असी पानी भी ना दिता। हुण ये जांदे हन कर, जदों भी भजन करदे हन मन नहीं लगता इन्हां दा, ऐसी सेवा ना होवे साध संगत कि असी इतने अंदरों रुठे हो जाइए, इतने सुके हो जाइए कि साडे अंदर किसे वास्ते दया ना आवे। ये दया धर्म दा मूल है, धर्म उत्थे है जिथे दया है साधक, जिथे दया नहीं उत्थे धर्म किवें होएगा। तौल धर्म दया का पूत, ये दया का पुत्र है धर्म, धर्म पहला चाहिए, दया पहला चाहिए, धर्म उत्थे हुंदा है, जिथे दया है उत्थे धर्म जरूर होवेगा।
जिते दया नहीं मत उम्मीद रखो कि उत्थे धर्म होगा। उत्थे बंदा एक दूजे नूं खाण नूं दौड़दा है। फिर इन्हां नूं हर वेले हुण इह सद सुणींदी है कि ठाकुर दर्शन नहीं देण लगा। हुण की करिए, पता लगा कि उस नगर दे विच रायपुर दे विच राणी दे घर कलगीधर पातशाह आ के दर्शन देणगे। इन्हां ने भी तैयारी कर ली। कलगीधर पातशाह आए उत्थे, राणी दे घर टिके, संगतां हुम हुमा के आईयां, दर्शन किए, यह भी उत्थे पहुँचे, पर इन्हां नूं दर्शन ना होए। ये उत्थों फिर एक अद्धा किलोमीटर होर चल के अगे आ गए कि हुण साहिब इधरों दे निकलणगे घोड़े ते, ते उत्थे दर्शन कर लांगे। ते जदों उत्थे पहुँचे अगे ते संगत तां आ रही है पर गुरु साहिब विच नहीं हन। इन्हां ने पुछिया संगत नूं कि गुरु साहिब इधर आउणा सी, उन्हां ने इधरों जाणा सी। कहण लगे नहीं, उन्हां ने अपना रस्ता ही बदल लिया। वह खेतों वाले पासों घोड़े नूं पाया नीले नूं, ते उस पासों चले गए। इन्हां दे मन दे विच हुण प्रपक हो गया कि ये अंतरजामी गुरु पिता हन। ते फिर मन दे विच आवाज़ आई कि ठाकुर दर्शन नहीं जे देण लगे, हुण की करिए। हुण इन्हां ने यह विचार बनाई कि किसी ना किसी तरीके असी आनंदपुर साहब चलीए, उत्थे जाके अपनी भुल बख्शाईए। पर भुल किवें बख्शावांगे, किवें बख्शी जाएगी भुल? साढ़े अंदर तो हौमे, असी सेवा भी की, हौमे भी साढ़े अंदर। ये उतों चले साध संगत, तो इन्होंने सोचा कि सेवा की जाए पहला। तो ये गुरु साहब का बाग सी, जिसका माली सी केसरा सिंह, उस को आए। उसनों साध संगत इन्होंने बेनती की कि सानू कोई काम दो, कोई मजदूरी का काम दे दौ, कोई बेलदारी का काम दे दौ, असी खेती बूटे लगाने जानते हाँ, सानू ये काम दे दौ। उसने अपने कोल रख लिया। हुणे उत्थे काम करते हैं। हफ्ते के अंदर अंदर माली नूं पता लग गया कि ये इस काम के जाणू हैं और बड़े प्यार वाले हैं, पर इन दियां अखां भिजियां क्यों रहिंदियां हैं? एक दिन पुछिया उस केसरा सिंह पुछदा है कि की गल है? इन्होंने जवाब ना दिता। अखां भरियां हन, मन अंदरों रो रहा है कि असी ऐसा गुनाह कर बैठे हाँ जिहड़ा असी दस भी नहीं सकते। मन भरिया है अंदर। हुण साध संगत हफ्ते बाद केसरा सिंह ने इहदा काम सी कि यह माला गुंदा सी, फुलां दी माला गुंद के माता जीतो जी नूं दे के आंदा सी। ते माता जीतो जी जदों कलगीधर पातशाह अमृत वेले उठ के दीवान च जाना हुंदा सी, ते दहलीजां च यह माला लैके खड़े रहिंदे सी। धन माता जीतो जी, ते धन मेरे कलगियां वाले पातशाह, ये तैयार हो के आए हन। अज केसरा सिंह एक माला लैके आया है, जो माला उसने आप नहीं बनाई, उन्हां प्यार वालियां कोल बनाई है। उन्हां दी बनाई माला माता जीतो जी नूं दित्ती। माता जीतो जी जदों कलगीधर पातशाह आए अंदरों, ते दहलीजां च खड़े सन, ते वह माला पाई, ते पातशाह ने माला वल तकिया, तकिया फिर खुशबू लई, ते फिर सात संगत पातशाह दे नैण उपर नूं उठ गए। कहण लगे केसरा सिंह, ये माला किसने बनाई है भाई? बहुत अच्छी माला बनाई। तो केसरा सिंह कहण लगा, पातशाह मैनू आप दी मेहर दी सदा ही लोड़ है, पर आ जिहड़ी माला अज मैं तुहानू भेंट कीती है, ये सेवा मैं नहीं कीती। किसने कीती है जी? दो नवें कामे आए, बड़े प्यार वाले हन, बोलदे घट हन, बस सेवा च लगे रहिंदे। तो पातशाह कहण लगे कि उहनां नूं आखो सेवा बेशक करन, पर साडे मत्थे ना लगन। असीं जे उधर बाग च भी आईए तां साडे सामने ना होण। केसरा सिंह हैरान रह गया। केसरा सिंह ने यह गल आ के आखी तां उहनां दीआं पुप्पां निकल गईआं। पुप्पां निकल गईआं, केसरा सिंह भी नाल, अखां च जल है, ते कहण लगा बई सारी गल दसो मैनूं। उन्हां ने सारी विथ्या दसी। जदों यह विथ्या दसी, वह कहण लगे कोई गल नहीं, दर्शना दी मनाई है, सेवा दी मनाई तां नहीं कीती, शुक्र है सानू सेवा तां बख्शी है, कि सेवा भावें करो पर साडे मत्थे ना लगना। हुणे सेवा करदे हन साध संगत, बूटे उह सुदी सतमी दा गुरपुरब आउण वाला है। तो माता जी ने दसिया केसरा सिंह नूं कि केसरा सिंह उहनां नूं आखो सेवा दे विच मोतीए दे फुल, खट्टे गेंदे दे फुल, गुलदाउदी, इहो जिहे फुल गुरु साहब नूं बड़े पसंद, ये फुलां दी सेवा करन।
ਹੁਣ ਇਹ ਫੁੱਲ ਉੱਗਦੇ ਹਨ ਸਾਧ ਸੰਗਤ ਰੁੱਤ ਦੇ ਵਿੱਚ, ਜਦੋਂ ਸਾਉਣ ਦਾ ਮਹੀਨਾ ਹੁੰਦਾ ਉਸ ਤੋਂ ਬਾਅਦ ਇਹ ਫੁੱਲ ਨਿਕਲਦੇ ਹਨ। ਇਹਨਾਂ ਨੂੰ ਗਰਮੈਸ਼ ਚਾਹੀਦੀ ਹੈ, ਪਰ ਇਹ ਤਾਂ ਹੁਣ ਪੌਹ ਸੁਦੀ ਸੱਤਵੀਂ ਪੌਹ ਦਾ ਮਹੀਨਾ ਆਉਣ ਵਾਲਾ ਹੈ, ਕਿਵੇਂ ਉੱਗਣ? ਪਰ ਇਹਨਾਂ ਨੇ ਬੜੀ ਮਿਹਨਤ ਕਰਕੇ ਸ਼ੀਸ਼ੇ ਦੀਆਂ ਚੁਗਾਠਾਂ ਬਣਾਈਆਂ ਅਤੇ ਉਹਨਾਂ ਦੇ ਵਿੱਚ ਇਹ ਮੋਤੀਏ ਦੇ ਫੁੱਲ ਉਗਾਏ। ਦਿਨੇ ਉਹਨਾਂ ਨੂੰ ਸੂਰਜ ਤੋਂ ਧੁੱਪ ਮਿਲਦੀ ਹੈ, ਰਾਤ ਨੂੰ ਉਹਨਾਂ ਦੇ ਆਲੇ ਦੁਆਲੇ ਇਹ ਸਾਧ ਸੰਗਤ ਦੋਨੋਂ ਜਣੇ ਅੱਗ ਬਾਲ ਦਿੰਦੇ ਹਨ ਅਤੇ ਉਹਦੀ ਧੂਣੀ ਨਾਲ ਉਹ ਸਾਰੀਆਂ ਚੁਗਾਠਾਂ ਨੂੰ ਗਰਮੈਸ਼ ਪਹੁੰਚਦੀ ਅਤੇ ਉਹ ਫੁੱਲ ਤਿਆਰ ਹੋ ਰਹੇ ਹਨ ਅਤੇ ਦਿਨ ਰਾਤ ਉੱਥੇ ਸੇਵਾ ਕਰਦੇ ਹਨ ਕਿ ਗੁਰਪੁਰਬ ਆ ਰਿਹਾ ਹੈ, ਸ਼ਾਇਦ ਸਾਡੇ ਭਾਗ ਜਾ ਪੈਣ, ਸਾਡੇ ਭਾਗ ਜਾਗ ਪੈਣ। ਪ੍ਰਸਾਦ ਸੰਗਤ ਸੰਗਤਾਂ ਨੂੰ ਦਿਖਦੇ ਹਨ, ਦਰਸ਼ਨਾਂ ਨੂੰ ਜਾ ਰਹੀਆਂ ਹਨ ਸੰਗਤਾਂ ਨੂੰ, ਅਤੇ ਫਿਰ ਇਹਨਾਂ ਦੇ ਕਲੇਜੇ 'ਚੋਂ ਹੂਕ ਨਿਕਲਦੀ ਹੈ ਕਿ ਦਰਸ਼ਨ ਕਦੋਂ ਹੋਣਗੇ, ਦਰਸ਼ਨ ਕਦੋਂ ਹੋਣਗੇ। ਪਰ ਫਿਰ ਨਾਲ ਹੀ ਆਵਾਜ਼ ਆਉਂਦੀ ਹੈ ਕਿ ਠਾਕੁਰ ਦਰਸ਼ਨ ਨਹੀਂ ਦੇਣ ਲੱਗਾ। ਇਹਨਾਂ ਨੇ ਇਹ ਬੜੇ ਪਿਆਰ ਨਾਲ ਫੁੱਲ ਉਗਾਏ, ਫੁੱਲ ਤਿਆਰ ਹੋ ਗਏ ਹਨ ਅਤੇ ਹੁਣ ਸਾਧ ਸੰਗਤ। ਇੱਕ ਦਿਨ ਕੀ ਹੋਇਆ, ਇੱਕ ਕੋਈ ਮੰਗਣ ਵਾਲਾ ਆ ਗਿਆ, ਇਸ ਦਾ ਨਾਮ ਰੋਡਾ ਜਲਾਲੀ, ਲਿਖਿਆ ਇਤਿਹਾਸ ਦੇ ਵਿੱਚ। ਇਸਨੇ ਆ ਕੇ ਮੰਗ ਕੀਤੀ ਕਿ ਰੋਡਾ ਜਲਾਲੀ ਆਇਆ ਹੈ, ਇਸ ਦੀ ਝੋਲੀ ਖਾਲੀ ਨਾ ਰਹੇ, ਕੁਛ ਝੋਲੀ 'ਚ ਪਾਓ। ਅਤੇ ਸੋਹਣਾ ਜੀ ਘਰ ਨਹੀਂ ਸਨ, ਮੋਹਣਾ ਘਰ ਸੀ। ਉਹਨਾਂ ਨੇ ਆਖਿਆ ਉਸ ਰੋਡੇ ਜਲਾਲੀ ਨੂੰ ਕਿ ਅਸੀਂ ਇਸ ਜਗ੍ਹਾ 'ਤੇ ਕਾਮੇ ਹਾਂ, ਸਾਡੇ ਕੋਲ ਉਹ ਚੀਜ਼ ਮੰਗਿਓ ਜਿਹੜੀ ਅਸੀਂ ਦੇ ਸਕੀਏ, ਕੋਈ ਐਸੀ ਮੰਗ ਨਾ ਕਰਿਓ ਜੋ ਅਸੀਂ ਨਾ ਦੇ ਸਕੀਏ। ਉਹ ਕਹਿਣ ਲੱਗਾ ਮੈਨੂੰ ਇਹ ਫੁੱਲ ਚਾਹੀਦੇ। ਉਸਨੇ ਸੁਣਿਆ ਫੁੱਲ ਚਾਹੀਦੇ ਹਨ ਅਤੇ ਸਾਧ ਸੰਗਤ ਐਸਾ ਉਸਦੇ ਮਨ ਦੇ ਵਿੱਚ ਝਟਕਾ ਲੱਗਾ, ਉਹ ਉੱਥੇ ਹੀ ਬੈਠ ਗਈ ਅਤੇ ਬੇਹੋਸ਼ ਹੋ ਗਈ ਅਤੇ ਇਹ ਚਲਾ ਗਿਆ। ਘਰ ਵਾਲਾ ਆਇਆ ਅਤੇ ਆ ਕੇ ਉਸਨੇ ਡਿੱਠਾ, ਹੋਸ਼ 'ਚ ਲਿਆਂਦਾ, ਪੁੱਛਿਆ ਕੀ ਗੱਲ ਹੈ, ਤਾਂ ਦੱਸਿਆ ਕਿ ਇੱਕ ਮੰਗਣ ਵਾਲਾ ਆਇਆ ਸੀ ਮੰਗਤਾ, ਪਰ ਉਸਨੇ ਜਿਹੜੀ ਮੰਗ ਰੱਖੀ ਉਹ ਇਹ ਸੀ ਬੜੀ ਅਜੀਬ। ਹੁਣ ਇਹ ਸਾਧ ਸੰਗਤ ਦੋਨੋਂ ਸੋਚੀ ਪੈ ਗਏ ਕਿ ਅੱਗੇ ਇੱਕ ਸ਼ਰਾਪ ਮਿਲਿਆ, ਬਖਸ਼ਿਆ ਨਹੀਂ ਪਿਆ ਜਾਂਦਾ ਕਿ ਠਾਕੁਰ ਦਰਸ਼ਨ ਨਹੀਂ ਦੇਣ ਲੱਗੇ, ਅਤੇ ਜੇ ਹੁਣ ਇਸਨੇ ਵੀ ਕੋਈ ਸਾਨੂੰ ਸ਼ਰਾਪ ਦੇ ਦਿੱਤਾ। ਪਰ ਇਹਨਾਂ ਦੇ ਮਨ 'ਚ ਆਇਆ, ਕਿਉਂਕਿ ਉੱਥੇ ਸੇਵਾ ਕਰਕੇ ਇਹਨਾਂ ਦਾ ਮਨ ਥੋੜ੍ਹਾ ਨਿਰਮਲ ਹੋਇਆ ਸੀ, ਮਨ 'ਚ ਆਇਆ ਕਿ ਇਹ ਉਹ ਜਾ ਤਾਂ ਨਹੀਂ ਲੱਗਦਾ, ਗੁਰੂ ਕਾ ਸਿੱਖ ਤਾਂ ਨਹੀਂ ਲੱਗਦਾ, ਕਿਉਂਕਿ ਗੁਰੂ ਕਾ ਸਿੱਖ ਐਸੀ ਗੱਲ ਨਹੀਂ ਕਰਦਾ। ਜੇ ਅਸੀਂ ਕਹਿ ਦਈਏ ਕਿ ਇਹ ਸਾਡੀ ਚੀਜ਼ ਨਹੀਂ ਹੈ, ਅਸੀਂ ਨਹੀਂ ਦੇ ਸਕਦੇ, ਜੇ ਤੁਸੀਂ ਇਹ ਲੈਣੀ ਹੈ ਤਾਂ ਵੱਡੇ ਮਾਲੀ ਕੋਲ ਚਲੇ ਜਾਓ, ਅਗਰ ਉਹ ਕਹਿਣਗੇ ਤਾਂ ਤੁਹਾਨੂੰ ਦੇ ਦੇਵਾਂਗੇ। ਪਰ ਇਹ ਤਾਂ ਜ਼ੋਰ ਜ਼ਬਰਦਸਤੀ ਕਰਦਾ ਪਿਆ, ਇਹ ਉਹ ਜਾ ਨਹੀਂ ਲੱਗਦਾ। ਇਸਨੇ ਮੋਹਿਨਾ ਨੂੰ ਸੋਹਿਨਾ ਨੇ ਹੌਂਸਲਾ ਦਿੱਤਾ। ਪਰ ਅਗਲੇ ਦਿਨ ਜਦੋਂ ਇਹ ਉੱਠੇ, ਇਹ ਰੋਡਾ ਜਲਾਲੀ ਆਇਆ, ਰਾਤ ਨੂੰ ਸਾਧ ਸੰਗਤ ਇਸਨੇ ਉਹ ਮੋਤੀਏ ਦੇ ਫੁੱਲ ਤੋੜੇ, ਉਹ ਗੇਂਦੇ ਦੇ ਫੁੱਲ ਜਿਹੜੇ ਇਤਨੀ ਮਿਹਨਤ ਨਾਲ ਉਗਾਏ ਸੀ ਉਹ ਤੋੜੇ, ਕਿਉਂਕਿ ਅਗਲੇ ਦਿਨ ਹੁਣ ਉਹ ਸੁਦਵੀਂ ਦਾ ਗੁਰਪੁਰਬ ਹੈ, ਉਹ ਸਤਵੀਂ ਦਾ ਗੁਰਪੁਰਬ, ਅਤੇ ਸਾਰੀ ਸੰਗਤ ਦਰਸ਼ਨ ਕਰਨ ਜਾ ਰਹੀ ਹੈ। ਇਸਨੇ ਵੀ ਜਾ ਕੇ ਆਪਣੀ ਪਿਟਾਰੀ ਰੱਖੀ, ਗੁਰੂ ਸਾਹਿਬ ਦਾ ਧਿਆਨ ਉਸੇ ਵੇਲੇ ਉਸ ਪਿਟਾਰੀ 'ਤੇ ਗਿਆ। ਸਾਧ ਸੰਗਤ ਅੰਤਰਜਾਮੀ ਜੋ ਸਨ, ਉੱਧਰ ਇਹ ਉੱਠੇ ਹਨ ਅੰਮ੍ਰਿਤ ਵੇਲੇ ਕਿ ਅੱਜ ਪੋਹ ਸੁਦੀ ਦਾ ਗੁਰਪੁਰਬ ਹੈ ਅਤੇ ਅਸੀਂ ਇਹ ਫੁੱਲ ਭੇਟਾ ਕਰਾਂਗੇ ਗੁਰੂ ਚਰਨਾਂ ਦੇ ਵਿੱਚ। ਪਰ ਆ ਕੇ ਦੇਖਿਆ ਅਤੇ ਸਾਧ ਸੰਗਤ ਫੁੱਲ ਸਾਰੀਆਂ ਟਾਹਣੀਆਂ ਬਲੂੰਦਰੀਆਂ ਪਈਆਂ ਹਨ, ਗੈਂਦੇ ਦੇ ਬੂਟੇ ਉਜੜੇ ਪਏ ਹਨ, ਸ਼ੀਸ਼ੇ ਦੀਆਂ ਚੁਗਾਠਾਂ ਟੁੱਟੀਆਂ ਪਈਆਂ ਹਨ। ਇਹ ਦੇਖ ਨਾ ਸਕੇ ਸਾਧ ਸੰਗਤ ਦੋਨੋਂ ਹੀ, ਇੱਕ ਉਸ ਪਾਸੇ ਡਿੱਗਾ, ਇੱਕ ਉਸ ਪਾਸੇ ਡਿੱਗਾ। ਉਧਰੋਂ ਸਾਧ ਸੰਗਤ ਸਾਰੀ ਸੰਗਤ ਗੁਰੂ ਸਾਹਿਬ ਦੇ ਚਰਨਾਂ 'ਚ ਭੇਟਾਂ ਅਰਪਣ ਕਰ ਰਹੀ ਹੈ, ਅਤੇ ਜਦੋਂ ਇਹ ਪਿਟਾਰੀ ਗੁਰੂ ਸਾਹਿਬ ਨੇ ਦੇਖੀ ਅਤੇ ਅੱਗੇ ਹੋ ਕੇ ਪਿਟਾਰੀ ਚੁੱਕ ਲਈ ਅਤੇ ਪੁੱਛਣ ਲੱਗੇ ਰੋਡਾ ਜਲਾਲੀ ਕਿ ਪਲਾਲੀ, ਜਲਾਲੀ ਹੈ ਆਪਣੇ ਜਲਾਲ ਵਾਲਾ, ਪਲਾਲੀ ਹੈ ਦੂਜੇ ਨੂੰ ਤੰਗ ਕਰਕੇ ਅਤੇ ਫਿਰ ਉਹਨਾਂ ਦੀ ਕੋਈ ਚੀਜ਼ ਲੈ ਕੇ ਆਉਣ ਵਾਲਾ। ਕਹਿਣ ਲੱਗਾ ਜੀ ਜਲਾਲੀ ਨਹੀਂ ਬਈ, ਪਲਾਲੀ ਨਹੀਂ ਜੀ, ਮੈਂ ਜਲਾਲੀ। ਕਹਿਣ ਲੱਗੇ ਫਿਰ ਜਲਾਲੀ ਤਾਂ ਫਿਰ ਕੋਈ ਆਪਣੀ ਸ਼ੈ ਲੈ ਕੇ ਆਉਣੀ ਸੀ। ਪਾਤਸ਼ਾਹ ਮੈਂ ਆਪਣੀ ਸ਼ੈ ਲੈ ਕੇ ਆਇਆ। ਤਾਂ ਪਾਤਸ਼ਾਹ ਨੇ ਉਹ ਪਿਟਾਰੀ ਚੁੱਕ ਕੇ ਆਪਣੇ ਕੰਨਾਂ ਨਾਲ ਲਾਈ, ਮਾਨੋ ਕੁਛ ਸੁਣ ਰਹੇ ਹੋਣ ਉਹਦੇ ਵਿੱਚੋਂ, ਅਤੇ ਫਿਰ ਸਾਧ ਸੰਗਤ ਅੱਖਾਂ ਮੀਟ ਲਈਆਂ, ਸਾਹਿਬ ਨੇ ਅੱਖਾਂ ਜਲ ਆਇਆ ਅੱਖਾਂ ਦੇ ਵਿੱਚ, ਪਿਟਾਰੀ ਇੱਕ ਪਾਸੇ ਰੱਖੀ, ਆਸਣ ਤੋਂ ਉੱਠੇ ਅਤੇ ਸਾਧ ਸੰਗਤ ਫਿਰ ਤੇਜ਼ ਕਦਮਾਂ ਨਾਲ ਤੁਰ ਪਏ। ਸੰਗਤ ਰਮਜਾਂ ਦੀ ਜਾਣੂ ਪਿੱਛੇ ਪਿੱਛੇ, ਇੱਕ ਸਿੱਖ ਨੇ ਉਹ ਪਿਟਾਰੀ ਵੀ ਚੁੱਕ ਲਈ ਅਤੇ ਗੁਰੂ ਸਾਹਿਬ ਪਹਿਲਾਂ ਤੇਜ਼ ਤੇਜ਼ ਚੱਲਦੇ ਆਏ, ਫਿਰ ਸਾਧ ਸੰਗਤ ਦੌੜਨ ਲੱਗੇ।
ਜਾ ਰਹੇ ਹਨ ਆਪਣੇ ਪਿਆਰਿਆਂ ਕੋਲ ਸਾਧ ਸੰਗਤ। ਅੱਜ ਸਮੁੰਦਰ ਨਦੀ ਨੂੰ ਮਿਲਣ ਜਾ ਰਿਹਾ, ਸਮੁੰਦਰ ਆਪ ਸੱਚੇ ਪਾਤਸ਼ਾਹ ਤੇਰੇ ਵਰਗਾ ਕੋਈ ਹੋਏਗਾ? ਐਡਾ ਪਿਆਰ ਸਿੱਖਾਂ ਦੇ ਨਾਲ ਅਤੇ ਆਪਣਿਆਂ ਦੇ ਨਾਲ। ਸਾਧ ਸੰਗਤ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਸਾਹਿਬ ਵੜਨ ਲੱਗੇ, ਗੁਰੂ ਸਾਹਿਬ ਨੇ ਆਪਣੀ ਕਟਾਰ ਕੱਢੀ ਹੈ, ਚਮਕੌਰ ਦੀ ਦੀਵਾਰ ਦੇ ਵਿੱਚ ਕਟਾਰ ਮਾਰੀ, ਮਿੱਟੀ ਉੱਡੀ ਹੈ ਉੱਥੋਂ, ਮਿੱਟੀ ਉੱਡੀ ਅਤੇ ਫਿਰ ਮਿੱਟੀ ਉੱਡਦੀ ਨੂੰ ਦੇਖ ਕੇ ਸਾਹਿਬ ਹੱਸੇ ਅਤੇ ਦਿਆ ਸਿੰਘ ਅਤੇ ਨਾਲ ਹੋਰ 39 ਸਿੱਖ ਹਨ। ਦਿਆ ਸਿੰਘ ਕਹਿਣ ਲੱਗੇ, ਪਾਤਸ਼ਾਹ ਇਤਨਾ ਖੁਸ਼ ਤਾਂ ਆਪ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਵੀ ਨਹੀਂ ਤੱਕਿਆ ਸੀ, ਅੱਜ ਕੀ ਕਾਰਨ ਹੈ? ਕਹਿਣ ਲੱਗੇ, ਦਿਆ ਸਿੰਘ ਜਿਸ ਖਿੱਤੇ ਮੇ ਹਮਕੋ ਥਾਂ ਆਨਾ ਯੇ ਜਗ੍ਹਾ ਵਹੀ ਹੈ, ਲੁੱਟ ਕੇ ਜਿਸ ਜਗ੍ਹਾ ਸੇ ਹਮਕੋ ਹੈ ਜਾਣਾ ਯੇ ਵਹੀ ਹੈ, ਜਿਸ ਜਾਂ ਪੇ ਆ ਕੇ ਬੱਚੋ ਕੋ ਹੈ ਕਟਾਨਾ ਯੇ ਵਹੀ। ਯੇ ਮਿੱਟੀ ਕਹਿ ਰਹੀ ਹੈ ਕਿ ਠਿਕਾਨਾ ਯੇ ਵਹੀ ਹੈ। ਦਿਆ ਸਿੰਘ ਇੱਥੇ ਕੱਲ੍ਹ ਮੇਰਾ ਬੜਾ ਵੱਡਾ ਇਮਤਿਹਾਨ ਹੋਣਾ, ਅਰਦਾਸ ਕਰੋ ਨਿਰੰਕਾਰ ਦੇ ਚਰਣਾਂ ਦੇ ਵਿੱਚ ਮੈਂ ਉਸ ਇਮਤਿਹਾਨ 'ਚੋਂ ਪਾਸ ਹੋ ਜਾਵਾਂ। ਇਹ ਆਪਣੇ ਸਿੱਖਾਂ ਵੱਲ, ਆਪਣੇ ਸਿੰਘਾਂ ਵੱਲ ਬੜੇ ਪਿਆਰ ਦੇ ਨਾਲ ਤੱਕ ਰਹੇ ਹਨ, ਇੱਕ ਇੱਕ ਨੂੰ ਨੇਹ ਨਾਲ ਤੱਕਿਆ, ਭਿੱਜੇ ਨੇਹ ਨਾਲ ਅਤੇ ਅੰਦਰ ਲੈ ਗਏ ਅਤੇ ਕਹਿਣ ਲੱਗੇ ਕਿ ਜਿਵੇਂ ਇਹ ਮਿੱਟੀ ਅਸਮਾਨ 'ਚ ਉੱਡ ਗਈ ਹੈ ਨਾ, ਕੱਲ੍ਹ ਨੂੰ ਇਸ ਚਮਕੌਰ ਦਾ ਮਰਤਬਾ ਇਸ ਮਿੱਟੀ ਦੀ ਤਰ੍ਹਾਂ ਅਸਮਾਨ ਤੱਕ ਜਾਏਗਾ ਅਤੇ ਸੰਸਾਰ ਇਸ ਥਾਂ ਦੀ ਮਿੱਟੀ ਆਪਣੇ ਮੱਥੇ 'ਤੇ ਲਾਏਗੀ। ਇਸ ਚਮਕੌਰ ਦੀ ਗੜੀ ਦਾ ਕੋਈ ਇਮਾਰਤ ਮੁਕਾਬਲਾ ਨਾ ਕਰ ਸਕੇਗੀ। ਐਸੇ ਮੇਰੇ ਪਾਤਸ਼ਾਹ ਜਿਨ੍ਹਾਂ ਨੇ ਸਰਬੰਸ ਦਾਨ ਕੀਤਾ ਅਤੇ ਫਿਰ ਅਗਲੇ ਦਿਨ ਸਾਧ ਸੰਗਤ ਆਪਣੇ ਬੱਚਿਆਂ ਦੇ ਸੀਨਿਆਂ ਦੇ ਵਿੱਚ ਤੀਰ ਲੱਗਦੇ ਦੇਖੇ, ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਬੱਚਿਆਂ ਦੀਆਂ ਸ਼ਹਾਦਤਾਂ ਹੋਈਆਂ ਅਤੇ ਆਪ ਰਾਤ ਨੂੰ ਅੱਧੀ ਰਾਤ ਨੂੰ ਨੰਗੇ ਪੈਰ ਨਿਕਲੇ ਸਾਧ ਸੰਗਤ, ਕਿਉਂਕਿ ਮੇਰੇ ਖਾਲਸੇ ਦਾ ਖੂਨ ਡੁੱਲਿਆ ਹੋਇਆ, ਉਹਨਾਂ ਦੇ ਖੂਨ ਨੂੰ ਮੇਰੀ ਜੁੱਤੀ ਵੀ ਨਾ ਲੱਗੇ, ਨੰਗੇ ਪੈਰ ਨਿਕਲੇ ਅਤੇ ਮਾਛੀਵਾੜੇ ਦੇ ਜੰਗਲਾਂ ਵੱਲ ਤੁਰੇ ਜਾ ਰਹੇ ਹਨ। ਸਾਧ ਸੰਗਤ ਜਰਾ ਧਿਆਨ ਧਰੋ ਗੁਰੂ ਸਾਹਿਬ ਦਾ, ਨੰਗੇ ਪੈਰ ਹਨ, ਜੀ ਕਰਦਾ ਪਾਤਸ਼ਾਹ ਤੇਰੇ ਚਰਣਾਂ ਦੇ ਵਿੱਚ ਫੁੱਲ ਵਿਛਾ ਦਈਏ। ਪਾਤਸ਼ਾਹ ਸਰਬੰਸ ਦਾਨ ਕਰਕੇ ਨੰਗੇ ਪੈਰੀ ਤੁਰਿਆ ਜਾਂਦਾ ਹੈ ਮਾਛੀਵਾੜੇ ਦੇ ਜੰਗਲ, ਅਤੇ ਸਾਹਿਬ ਮੇਰਾ ਅੱਜ ਕਲਗੀ ਸੀਸ 'ਤੇ ਕੋਈ ਨਹੀਂ, ਅੱਜ ਬਾਜ ਕੋਈ ਨਹੀਂ, ਅੱਜ ਨੀਲਾ ਕੋਈ ਨਹੀਂ, ਅੱਜ ਮੇਰੇ ਪਾਤਸ਼ਾਹ ਦਾ ਝੋਲਾ ਲੀਲੋ ਲੀਰ ਹੈ, ਪੈਰਾਂ ਦੇ ਵਿੱਚ ਜ਼ਖਮ ਹਨ ਅਤੇ ਸਾਧ ਸੰਗਤ ਮੱਖੀ ਦੇ ਭਾਰ ਲੇਟੇ ਹੋਏ ਹਨ, ਭੁੱਖੇ ਹਨ, 3-4 ਦਿਨਾਂ ਤੋਂ ਦਾਣਾ ਤੱਕ ਅੰਦਰ ਨਹੀਂ ਗਿਆ। ਸੰਗਤ ਆਪਣੇ ਆਪਣੇ ਹੱਥਾਂ ਦੇ ਵਿੱਚ, ਸਾਧ ਸੰਗਤ ਲੈ ਜਾਓ ਦੁੱਧ, ਲੈ ਜਾਓ ਘਿਓ, ਬਦਾਮ, ਮੇਰਾ ਪਾਤਸ਼ਾਹ ਸੁੱਤਾ ਭੁੱਖਾ, ਬੇਨਤੀ ਕਰੋ ਪਾਤਸ਼ਾਹ ਰਸਨੀ ਲਾਇਕ ਕਰੋ। ਟੂੰਡ ਕਰਦੇ ਹੋਏ ਦਇਆ ਸਿੰਘ ਜੀ ਆਏ, ਨਾਲ ਧਰਮ ਸਿੰਘ ਜੀ ਹਨ, ਨਾਲ ਮਾਨ ਸਿੰਘ ਜੀ ਹਨ, ਆ ਕੇ ਮਾਲਿਸ਼ ਕੀਤੀ ਉਹਨਾਂ ਨੇ ਪੈਰਾਂ ਦੀ, ਪਾਤਸ਼ਾਹ ਆਪਣੇ ਪਿਆਰਿਆਂ ਦੇ ਹੱਥਾਂ ਦੀ ਛੋਹ ਪਛਾਣਦੇ ਸਨ, ਅੱਖਾਂ ਹਲੇ ਵੀ ਬੰਦ ਹਨ, ਆਰਾਮ ਦੇ ਵਿੱਚ ਹਨ, 4 ਦਿਨਾਂ ਤੋਂ ਸੁੱਤੇ ਨਹੀਂ ਸਨ, ਕੁਛ ਖਾਧਾ ਨਹੀਂ ਸੀ ਅਤੇ ਸਾਧ ਸੰਗਤ ਸਰਬੰਸ ਦਾਨ ਕੀਤਾ ਅਤੇ ਫਿਰ ਪਿਆਰਿਆਂ ਨੇ ਉਠਾਇਆ ਅਤੇ ਫਿਰ ਅੱਗੋਂ ਦੀ ਸੁੱਧ ਲਈ ਅਤੇ ਉਹ ਸਮੁੰਦਰ ਅੱਜ ਮਿਲਣ ਆ ਰਿਹਾ ਹੈ ਆਪਣੇ ਪਿਆਰਿਆਂ ਨੂੰ। ਸਾਧ ਸੰਗਤ ਉਹ ਪਿਆਰੇ ਜਿਹੜੇ ਸੇਵਾ ਕਰਕੇ ਭਿੱਜੇ ਹਨ ਪਰ ਹੁਣ ਉਹ ਨਿਤਾਣੇ ਹੋ ਕੇ ਡਿੱਗੇ ਪਏ ਹਨ, ਆਏ ਹਨ ਉੱਥੇ ਖੇਤ ਦੇ ਵਿੱਚ, ਉਹਨਾਂ ਦੋਨਾਂ ਦੇ ਸੀਸ ਆਪਣੇ ਸਿਰਾਂ 'ਤੇ ਲਏ ਹਨ।
ਆਪਣੇ ਉਹਨਾਂ ਦੇ ਸੀਸ ਆਪਣੇ ਗੋਡਿਆਂ ਦੇ ਉੱਪਰ ਰੱਖੇ ਹਨ ਅਤੇ ਉਹਨਾਂ ਦੇ ਸਿਰ ਪਲੋਸ ਰਹੇ ਹਨ ਅਤੇ ਕਹਿੰਦੇ ਹਨ ਬੱਚਿਓ ਉੱਠੋ ਠਾਕੁਰ ਦਰਸ਼ਨ ਦੇਣ ਲੱਗਾ ਹੈ। ਪਰ ਉਹ ਕਿੱਥੋਂ ਬੋਲਣ ਸਾਧ ਸੰਗਤ, ਉਹ ਅੱਜ ਅਧਿਆਤਮਿਕ ਮੌਤ ਮਰੇ ਹਨ ਅਤੇ ਹੁਣ ਜੀ ਉੱਠੇ ਹਨ ਉਸ ਪ੍ਰੇਮ ਦੇ ਰਸ ਦੇ ਵਿੱਚ ਆ ਕੇ। ਜਿਹੜੀ ਉਹਨਾਂ ਦੇ ਅੰਦਰ ਹਉਮੈ ਵਾਲੀ ਤਾਰ ਸੀ ਉਹ ਅੱਜ ਟੁੱਟ ਗਈ ਹੈ ਅਤੇ ਹੁਣ ਪਿਆਰ ਸਮੇਤ ਰਸ ਦੇ ਨਾਲ ਗੁਰੂ ਸਾਹਿਬ ਦੀ ਯਾਦ ਵਿੱਚ ਉੱਥੇ ਟੱਠੇ ਹਨ। ਦਇਆ ਸਿੰਘ ਤੋਂ ਪਾਣੀ ਮੰਗਾਇਆ, ਮਾਤਾ ਜੀਤੋ ਜੀ ਵੀ ਆ ਗਏ ਹਨ, ਉਹਨਾਂ ਦੇ ਮੂੰਹ 'ਚ ਪਾਣੀ ਚੋਇਆ ਹੈ ਸਾਧ ਸੰਗਤ। ਅਤੇ ਫਿਰ ਸਾਹਿਬ ਨੇ ਕਿਰਪਾ ਕੀਤੀ ਉੱਠੇ ਅਤੇ ਫਿਰ ਉਹਨਾਂ ਨੂੰ ਉੱਥੇ ਹੀ ਆਪਣੇ ਕੋਲ ਰੱਖਿਆ। ਇਹ ਲੰਬੀ ਸਾਖੀ ਹੈ ਸਾਧ ਸੰਗਤ, ਸਮਾਂ ਨਾ ਹੋਣ ਕਰਕੇ ਸਿਰਫ ਇਹ ਟੂਕ ਮਾਤਰ ਵਿੱਚੋਂ ਕਿਤਨੇ ਹੀ ਪ੍ਰਸੰਗ ਹੋਰ ਚੱਲਦੇ ਹਨ ਇਹਦੇ ਨਾਲ ਉਹ ਛੁੱਟ ਜਾਂਦੇ ਹਨ। ਪਰ ਸ਼ੁਕਰ ਹੈ ਕਰਮਿੰਦਰ ਪਾਤਸ਼ਾਹ ਤੇਰਾ ਦਿੱਤਾ ਹੋਇਆ ਇਹ ਹੋਲਾ ਮਹੱਲਾ ਸਾਡੀ ਝੋਲੀ 'ਚ ਜੋ ਤੂੰ ਪਾਇਆ, ਔਰ ਇਹ ਸਾਡੇ ਮਾਣਯੋਗ ਵੀਰ ਸੁਰਿੰਦਰਪਾਲ ਸ਼ਾਹ ਸਿੰਘ, ਮਨਮੋਹਨ ਸਿੰਘ ਜੀ, ਇਹਨਾਂ ਦੇ ਊਜਨਿਕ ਪਿਤਾ, ਸਾਡੇ ਪਿਤਾ ਤੁਲ, ਜਿਨ੍ਹਾਂ ਦੇ ਕੋਲ ਅਸੀਂ ਰਹਿ ਕੇ ਇੱਥੇ ਸਾਰਾ ਬਚਪਨ ਤੋਂ ਲੈ ਕੇ ਇਸ ਸਮੇਂ ਤੱਕ ਅਸੀਂ ਇੱਥੇ ਹੀ ਜੁੜੇ ਹੋਏ ਹਾਂ। ਕਿਤੇ ਹੋਰ ਮਰ ਸੱਚੇ ਪਾਤਸ਼ਾਹ ਨੇ ਭੇਜਿਆ ਹੀ ਨਹੀਂ, ਮਹਾਂਪੁਰਖਾਂ ਦੀ ਛਤਰ ਛਾਇਆ ਹੇਠ ਰੱਖੇ, ਉਹਨਾਂ ਦੀ ਬਦੌਲਤ ਤੁਸੀਂ ਸਾਰੇ ਸੇਵਾ ਦੇ ਨਾਲ ਜੁੜੇ, ਇਹ ਸੇਵਾ ਕਰਕੇ ਤੁਸੀਂ ਝੋਲੀਆਂ ਭਰੀਆਂ। ਅਤੇ ਕਲੰਗੀਧਰ ਪਾਤਸ਼ਾਹ ਤੇਰਾ ਅਸੀਂ ਸ਼ੁਕਰਾਨਾ ਕਰੀਏ ਹਰ ਵੇਲੇ, ਹਰ ਵੇਲੇ ਕਲੰਗੀਧਰ ਪਾਤਸ਼ਾਹ ਸਿੱਖਾਂ ਦੇ ਨਾਲ ਹਨ, ਆਪਣੇ ਸਿੰਘਾਂ ਦੇਰ ਸਾਡੀ ਤਰਫੋਂ ਹੈ ਉਹ ਸਾਡੇ ਨਾਲ ਹਨ। ਸ਼ਬਦ ਜੇ ਹੁਕਮ ਹੋਏ ਤਾਂ 5-7 ਮਿੰਟ 'ਚ ਪੜ੍ਹ ਲਈ, ਸਮੇਂ ਤਾਂ ਬਹੁਤ ਹੋ ਗਿਆ। ਹੋਲੀ ਕਿੰਨੀ ਸੰਤ ਸੇਵ, ਜਲਦੀ 'ਚ ਪੜ੍ਹ। ਹੋਲੀ ਕਿੰਨੀ ਸੰਤ ਸੇਵ, ਚਿੰਤ ਲਤੀ ਮੇ ਅੰਤ
तुम बेअंत आज हमारे बने पाग आज हमारे बने पाग प्रभ संगी प्रभ संगी मिलके नन लाग मिलके नन लाग मन तन मौल्यो अत अनूप सुके नारी छाम धूप सकली रूपी हरे आभोए सकली रूपी हरे आभोए सत बसंत सत बसंत गुर मिले देव गुर मिले देव होली कीनी संत सेव होली कीनी संत सेव बिरख जमयो है पार जात फूल लगे फल रतन पात बिरख जमयो है पार जात लगे वाले रतन पान तृप्त अगाने हर गुण गाए तृप्त अगाने हर गुण गाए तृप्त अगाने हर गुण गाए जन नान हर घर हर त्याए हर घर घर त्याए होली कीनी संत सेव होली कीनी संत सेव रंग लागा रंग लागा अतलाल देव अतलाल देव होली कीनी संत देव होली कीनी संत सेव संत सेव संत सेव बोले सोनिहाल श्री अकाल इतनी सेवा प्रमाण करना जी वाहिगुरु जी का खालसा वाहिगुरु जी की फतेह।